बिस्मिल्लाहिर्रहमानिर्रहीम अस्सलामुअलैकुम देख रहे हो तुम अपना करनाला चैनल ते मैं तुहाडा मेज़बान हाजी अरफाज हां छब्बीस तरीक बनती है 26 तीजा महीना 2021 जिला तहसील गुजरात पिंड तित्याल चेचिया एक शाम गुजर दी वीडियो है सिलसिलेवार वीडियो है ते वीडियो देख लेनी है डंगर ने तकरीबन दे पए 12 13 खड़े ने ते ए नहीं मन पता विके किन्ने सो जिहड़े जिहड़े विके ने ओ भी महासन ने जिहड़े इत्थे ने जिहड़े टुर के ने ओदे को पुछ लेने रूटीन वाइज इस तरह वीडियो देखदे हो पे बाकी वीडियो देख लेनी ओदे को एक गां है नमाशी और अगली गल बात नहीं मन पता विकी सू या खड़ी सू गांव ये जड़ी दो तीन वीडियो तुसी देखी है जिदा रेट को नहीं लगा आज गांव अपने टाइम दे उत्ते सू भी है ते बच्चा बच्चा बच्ची है बच्चा बच्ची है बच्ची अगली गल बात जड़ी है गांव दे उत्ते कर लेने जाके पता नहीं विकी या खड़ी है बाकी मजा ने 8-9 खड़ियां 3 गावा ने ते अगली गल बात जड़ी है वीडियो विच पूछने ओदे कोलों के किन्ने विक गए ने डंगर तफसील नाल बाकी सारे भरावां दी मेहरबानी शुक्रिया ते चाहत ते मोहब्बत दा भाई यासर जिला गुजरात पिंड ढल कक्का आलमकीम अमेरिका ते चिश्तियां तहसील चिश्तियां जिला बावल नगर भाई सरफराज चिश्तियां इन्हां दो भरावां दा है ਇਹ ਪੈਗਾਮ ਹੈ ਜੀ ਦੋਹਾਂ ਪਿਓ ਪੁੱਤਰਾਂ ਨੂੰ ਨਾਲੇ ਸਾਡਾ ਸਲਾਮ ਦੇਣਾ ਤੇ ਨਾਲੇ ਕਹਿਣਾ ਕਿ ਜਨਾਬ ਇਹ ਤੁਹਾਨੂੰ ਸਲਾਮ ਇਸ ਚੀਜ਼ ਦਾ ਹੈ ਕਿ ਜਿਹੜੀ ਮਿਹਨਤ ਕਰਦੀ ਹੋ ਨਾ ਕਿ ਸਭ ਤੋਂ ਪਹਿਲਾਂ ਤੇ ਮਿਹਨਤ ਜਿਹੜੀ ਹੈ ਨਾ ਕਿ ਤੁਹਾਡੀ ਵੀਡੀਓ ਵੀ ਮਿਸ ਕੋਈ ਹੋਈ ਔਰ ਦੋਹਾਂ ਨੇ ਕਿਹਾ ਯਾਸਰ ਨੇ ਵੀ ਤੇ ਆਪਣਾ ਸਰਫਰਾਜ਼ ਨੇ ਵੀ ਕਿ ਹਾਜੀ ਜੀ ਸ਼ਾਮ ਨੂੰ ਵੀ ਤੇ ਚਾਚੀ ਅਰਸ਼ਦ ਨੂੰ ਸਲਾਮ ਦੇਣਾ ਤੇ ਔਰ ਕਹਿਣਾ ਕਿ ਭਾਈ ਜੀ ਜਿਹੜੀ ਤੁਹਾਡੀ ਮਿਹਨਤ ਇਹਦਾ ਸਲਾਮ ਹੈ ਕਿ ਵੀਡੀਓ ਮਿਸਲੀ ਕੋ ਨਹੀਂ ਹੋਈ ਤੇ ਔਰ ਡੰਗਰ ਤਕਰੀਬਨ ਹਰ ਵੀਡੀਓ ਚ ਨਵੇਂ ਸੀ ਨਵਾਂ ਔਰ 2-4 ਡੰਗਰ ਵੱਧ ਹੀ ਹੁੰਦੇ ਨੇ ਕੱਲ ਮਦਰਸਰ ਦੀ ਵੀਡੀਓ ਚ ਵੀ ਪੈਗਾਮ ਉਹਨਾਂ ਨੂੰ ਦਿੱਤਾ ਹੈ ਮਦਰਸਰ ਦਾ ਅੱਜ ਤੁਹਾਡਾ ਦੋਹਾਂ ਪਿਓ ਪੁੱਤਰਾਂ ਦਾ ਵੀ ਪੈਗਾਮ ਜਿਹੜਾ ਦੇ ਸੜਿਆ ਬਾਕੀ ਇਸੇ ਤਰ੍ਹਾਂ ਜਨਾਬ ਰਾਹ ਵਿੱਚ ਫੋਨ ਆਇਆ ਭਾਈ ਅਸਗਰ ਦਾ ਹਲਮਕੀ ਸਪੇਨ ਪਿੰਡ ਗੁਜਰਾਤ ਜ਼ਿਲ੍ਹਾ ਗੁਜਰਾਤ ਆਪਣਾ ਗਰਾਰੀ ਗਰਾਰਾ ਉਹਨਾਂ ਕਿਹਾ ਕਿ ਚਾਚੇ ਅਰਸ਼ਦ ਨੂੰ ਤੇ ਇੱਕ ਸ਼ਾਮ ਨੂੰ ਇਹ ਹੀ ਗੱਲ ਦੱਸਣੀ ਹੈ ਕਿ ਜਿਹੜੀ ਮੈਂ ਦੂਜੀ ਦੋਹਾਂ ਭਰਾਵਾਂ ਦੀ ਦੱਸੀ ਇਹ ਹੀ ਤੁਹਾਡੇ ਉਹਨਾਂ ਦਾ ਵੀ ਪੈਗਾਮ ਹੈ ਲੋ ਜੀ ਅਸਗਰ ਸਾਹਿਬ ਤੁਹਾਡਾ ਵੀ ਪੈਗਾਮ ਪਹੁੰਚ ਗਿਆ ਤੇ ਸਲਾਮ ਵੀ ਪਹੁੰਚ ਗਿਆ ਤੇ ਜਿਹੜੀ ਮਿਹਨਤ ਦਾ ਤੁਸੀਂ ਕਿਹਾ ਉਹ ਵੀ ਦੱਸ ਰਿਹਾ ਬਾਕੀ ਜਿਹਨਾਂ ਭਰਾਵਾਂ ਨੇ ਕਿਹਾ ਅੱਲਾ ਪਾਕ ਸਾਰਿਆਂ ਭਰਾਵਾਂ ਨੂੰ ਖੁਸ਼ ਰੱਖੇ ਜੇ ਸਿਹਤ ਦੇ ਜੇ ਤੰਦਰੁਸਤੀ ਦੇ ਜੇ ਅੱਲਾ ਦੀ ਜ਼ਾਤ ਔਰ ਅੱਜ ਜੁਮਾ ਹੈ ਜਿਹੜੇ ਭਰਾ ਬਿਮਾਰ ਨੇ ਅੱਲਾ ਪਾਕ ਉਹਨਾਂ ਨੂੰ ਸਿਹਤ ਦੇ ਤੰਦਰੁਸਤੀ ਦੇ ਵੀਡੀਓ ਸ਼ੁਰੂ ਕਰਨ ਲੱਗਾ ਮੈਂ ਪਤਾ ਕਰ ਲੈਂਦੇ ਅਗਲੀ ਗੱਲਬਾਤ ਦਾ ਆਓ ਜੀ ਗੁਜਰ ਸਾਹਿਬ ਅਸਲਾਮ ਅਲੈਕਮ ਵਾਲੇਕਮ ਸਲਾਮ ਭਾਈ ਸਾਹਿਬ ਸੁਣਾਓ ਕੀ ਹਾਲ ਹੈ ਜੀ ਦੁਆਵਾਂ ਅੱਲਾ ਦਾ ਸ਼ੁਕਰ ਹੈ ਠੀਕ ਠਾਕ ਅੱਛਾ ਗੁਜਰਾ ਜਿਹੜੀ ਜਦੋਂ ਦੀਆਂ ਗਾਵਾਂ ਲਿਆਉਣ ਲੱਗਿਆ ਐਂ ਦੀ ਕੋਈ ਨਾ ਆਈ दुआले ते फिर वेख दिया रवि ना लेकिन अज अपना आप दस रहे गां ने दसिया तू बिछा पिया मेहनत जेडी तेरी तेन शबाश अज तिना वीडियो बाद गां सूई है ना चलो गां दे उत्ते वेख लैने ना सारे हिसाब किताब अच्छा मजा किनिया विकिया ने आई साहब 11 मजा आईया तीन गावा 14 नंगर आए तीन मजा विकिया तीन गावा खली है ते 8 मजा मजा विकिया त्रै हां तीन विकिया ने ਤੁਰਗੀਆਂ ਤਰਾਏ ਤਿੰਨੇ ਮਜਾ ਇੱਥੇ ਬਜੀਆਂ ਤਿੰਨੇ ਇੱਥੇ ਬਜੀਆਂ ਨੇ ਮੀਰਾ ਨਦੀ ਤੇ ਉਂਜੀ ਇੱਥੇ ਨਾ ਮੀਰ ਜੀ ਇੱਥੇ ਨੇ ਜਾ ਬਿਲਕੁਲ ਤੇ ਬਾਕੀ ਹੋਰ ਜਿਹੜੀਆਂ ਬਾਕੀ ਇਸ਼ਾਰਾ ਲਈਆਂ ਨੇ ਉਹ ਦੱਸਣਾ ਡੋਗੇ ਜਾਣੀਆਂ ਨੇ ਸ਼ੁਰੂ ਕਰੀ ਲਿਆਓ ਜੀ ਮਾਈ ਨੰਬਰ 1 ਲਿਆਓ ਜਿਹੜੀ ਦਿਲ ਲਿਆਓ ਮਾਈ ਜਿਹੜੀਆਂ ਵਿਕੀਆਂ ਨੇ ਉਹ ਨਹੀਂ ਬਹਾਨੀਆਂ ਇਹ ਮਾਈ ਨੰਬਰ 1 ਜੀ ਹਾਂ ਜੀ
मगर बच्चा की सू चवाई सोनी सू आई साहब चवाई की आदमी जिस तरह लिबास है इसे तरह की चवाई सोनी अल्लाह दे हुक्म ना मगर बच्चा कट्टा पिछे कट्टा आई साहब ठंडा दुद्ध 11 लीटर एक थान कट्टे छड़ के 3 थाना का 5.5 सिर टाइम का अच्छा गल सुनाओ जी सोनी जी आई साहब जेडे भरा नु झोली पसंद आ जाए बिलकुल फाइनल देखना ते 2.5 दी 2,65,000 दी लिया जी मुड़िया के झोटी नंबर 2 जिला तहसील गुजरात पिंड दित्तेआल चेचियां फिर जी मुड़िया पिछा मज आई साहब झोटी सुई जे कल सुबह दी मज नंबर 2 ए आई साहब ने दूसरा सुबह लाया जे कल सुबह दी सुई जे पिछे कटी सही है ठीक है माशाल्लाह अच्छा की झोटी का हिसाब किताब है आई साहब आज सुबह लगा बोला आया सी 5 किलो आया सी जी चवाई टाइम दी जी टाइम दी मगर बच्चा की है बच्चा आई साहब पीछे कटी है ठीक है सुबह दूजा जी सुबह दूसरा ते ओने फिर मैं वो आर्मी का पता कोनी कोई बच्चा से नहीं ओयो तू ना भी दसे तो पता है पता नहीं जी ਦੋ ਲੱਖ ਪਹਿਲੀ ਵੀ ਪਹਿਣ ਦੀ ਦੂਜੀ ਵੀ ਅੱਗੇ ਆ ਗਈ ਮਾਜ ਨੰਬਰ 3 ਜੀ ਜੀ ਝੋਟੀ ਨੰਬਰ 3 ਆਈਸਾ ਸੁਬਾਹ ਮਗਰ ਕੱਟਾ ਸਹੀ ਹੈ ਕੀ ਚਵਾਈ ਸੂ ਟਾਈਮ ਦੀ ਆਈ ਸਾਹਿਬ ਤਕਰੀਬਨ 12-13 ਲੀਟਰ ਦੁੱਧ ਆਇਆ ਝੋਟੀ ਕੋ ਦੋ ਟਾਈਮਾਂ ਦਾ ਅਸੀਂ 12 ਕਿਲੋ ਦੀ ਗਰੰਟੀ ਦੇਵਾਂਗੇ ਹਾਂ ਨਹੀਂ ਸੋਹਣੇ ਨੇ ਭਾਈ ਨਹੀਂ ਪੂਰੀ ਸੋਹਣੀ ਉਂਝ ਵੀ ਆਈ ਸਾਹਿਬ ਸਾਰੀ ਸੋਹਣੀ ਹੈ ਤੇ ਨਸਲ ਜ਼ਾਤ ਵੀ ਬੜੀ ਚੰਗੀ ਵੰਗਾ ਚੰਗਾ ਆਈ ਸਾਹਿਬ ਕੋਈ ਜ਼ਰੂਰਤ ਨਹੀਂ ਆ ਕੱਟਾ ਨਾ ਵੀ ਦਾ ਉਂਝੇ ਪੈ ਜੇ ਫਿਰ ਮੈਂ ਕੋਈ ਵੰਗਾ ਚੰਗੇ ਦੀ ਲੋੜ ਨਹੀਂ ਮੈਂ ਕਹਿੰਦਾ ਕੱਟਾ ਵੀ ਨਾ ਹਲਾਓ ਨਹੀਂ ਸਹੀ ਹੈ ਤੇ ਕੀ ਹਿਸਾਬ ਕਿਤਾਬ ਇਹਦਾ ਮਗਰ ਕੱਟਾ ਅੱਗੇ ਲਿਆਓ ਜੀ ਮਾਜ ਨੰਬਰ 4 ਜਿਹੜੀ ਵਿਕੀ ਉਹ ਨੀ ਪੁੱਤਰ ਖੋਲਣੀ ਜੀ ਮਾਜ ਨੰਬਰ ਅੱਗੇ ਆ ਗਈ 4 ਹਾਂ ਵੇ ਗੁਜਰ ਆਈ ਸਾਹਿਬ ਝੋਟੀ ਨੇ ਦੂਸਰਾ ਸੂਆ ਲਾਇਆ ਜੀ ਠੀਕ ਹੈ ਆਈ 16 ਕੁ ਦਿਨ ਹੋ ਗਏ ਜੇ ਸੂਈ ਨੂੰ 16 ਦਿਨ ਮੈਲ ਛੱਡ ਗਈ ਜੀ ਮੈਲ ਛੱਡ ਗਈ ਇੱਕ ਥਣ ਕੱਟੀ ਨੂੰ ਦੇ ਕੇ ਇਸ ਟਾਈਮ ਦੁੱਧ ਹੋਵੇਗਾ 13 ਕਿਲੋ ਅਸੀਂ ਦਿਆਂ ਦੇ ਬਸ ਚੋਰਸ ਹੈ ਭਾਈ ਇਹਦਾ ਪੂਰੀ ਚੋਰਸ ਹੈ ਉਂਝ ਵੀ ਬੜੀ ਨਸਲੀ ਹੈ ਝੋਟੀ ਸਹੀ ਹੈ ਅਸੀਂ ਦੁੱਧ ਦੀ ਗਾਰੰਟੀ ਦਿਆਂ ਦੇ 12 ਕਿਲੋ ਦੀ ਕਿੰਨਾ ਮਗਰ ਕੱਟੀ ਪਿੱਛੇ ਕੱਟੀ ਅੱਖਾਂ ਦੋਵੇਂ ਇੱਕੋ ਜੀਆਂ ਬੋਲ ਸੋਹਣਾ ਹੈ ਸਾਰੀ ਸੋਹਣੀ ਹੈ ਅੱਛਾ ਮਗਰ ਕੱਟੀ ਹੈ ਜਾ ਮਿਲ ਜਾਂਦੇ ਮਗਰ ਕੱਟੀ ਹੈ ਕੀ ਟਾਈਮ ਦੀ ਚਵਾਈ ਹੈ ਦੋ ਲੱਖ ਪਚਾਸੀ ਹਜ਼ਾਰ ਦੀ ਜੀ ਮਾਜ ਨੰਬਰ 4 ਅੱਗੇ ਆ ਗਈ ਮਾਜ ਨੰਬਰ 5 ਗੋਲੀ ਬੱਚਾ ਕੀ ਸੂ ਮਗਰ ਪਿੱਛੇ ਕੱਟਾ ਸੂ ਅੱਛਾ ਅੱਜ 5ਵਾਂ ਦਿਨ ਦੇ ਸੂਈ ਨੂੰ ਜਿਹੜੇ ਭਰਾ ਦੀ ਮਰਜ਼ੀ ਅਸੀਂ ਗਰੰਟੀ ਉਹਨੂੰ ਉਹਦੇ ਘਰ ਦੀ ਦਿਆਂ ਤੇ 14 ਕਿਲੋ ਦੀ ਦੁੱਧ ਸਾਡੀ ਝੋਟੀ ਕੋ 15 ਕਿਲੋ ਤੁਸੀਂ 14 ਦੀ ਦਿਓ ਤੇ ਮਗਰ ਕੱਟੇ ਦੀ ਜੀ ਪਿੱਛੇ ਕੱਟਾ ਇੱਕ ਥਾਂ ਕੱਟੇ ਨੂੰ ਦੇ ਲੈਣਾ ਸਹੀ ਹੈ 3 ਹੱਥਾਂ ਦਾ ਚਵਾਈ ਕਰਨੀ ਹੈ ਬਿਲਕੁਲ ਦੋਹਾਂ ਟਾਈਮਾਂ ਦੀ ਚਵਾਈ ਜਿਹੜੀ ਹੈ 3 ਹੱਥਾਂ ਦੀ ਹੈ ਜਿਹੜਾ ਦੁੱਧ ਦੱਸਿਆ ਹੈ ਜੀ ਬਿਲਕੁਲ ਅੱਛਾ ਕੀ ਮੰਗਦੇ ਹੋ ਝੋਟੀ ਦਾ ਆਈ ਸਾਹਿਬ ਮੰਗਣ ਨੂੰ ਬੰਦਾ 3.25 ਮੰਗ ਸਕਦੇ ਫਾਇਦਾ ਕੋਈ ਨਹੀਂ ਪਰ ਜਿਹੜਾ ਭਰਾ ਲੈ ਬਿਲਕੁਲ ਫਾਈਨਲ ਪੱਕੀ ਗੱਲ ਹੈ 2.95 ਦੀ ਝੋਟੀ 2,95,000 ਦੀ 2,95,000 ਦੀ ਖੋਲੋ ਜੀ ਅੱਗੇ ਝੋਟੀ ਨਾ ਮਾਜ ਨੰਬਰ 6 ਹਾਂ ਜੀ ਆਈ ਸਾਹਿਬ ਕੱਲ ਸੂਈ ਜੇ ਝੋਟੀ ਬੋਲੀ ਫੇਰ ਬੋਲੀ
ਦੂਸਰਾ ਸੂਆ ਸੂ ਕੱਟੀ ਕੱਟੀ ਕੱਟਾ ਦਿੱਤਾ ਸੂ ਕੱਟਾ ਠੀਕ ਹੈ ਠੀਕ ਹੈ ਝੋਟੀ ਭਰਾਵਾਂ ਦੇ ਸਾਹਮਣੇ ਦੋ ਚਵਾਈਆਂ ਹੋਈਆਂ ਜੇ ਦੋ ਚਵਾਈਆਂ ਠੀਕ ਹੈ ਅੱਛਾ ਕੀ ਮੰਗਦੇ ਮਾਜ ਦਾ ਭਾਈ ਸਾਹਿਬ ਜਿਹੜੇ ਭਰਾ ਨੂੰ ਝੋਟੀ ਪਸੰਦ ਆ ਜੇ ਬਿਲਕੁਲ ਫਾਈਨਲ ਦੇਣਾ 3 ਲੱਖ ਪੂਰਾ ਵਾਂਗ ਪੂਰਾ 3 ਪੂਰਾ 3 ਖੋਲੋ ਠੀਕ ਹੈ ਆ ਦੋਵੇਂ ਵਿਕੀਆਂ ਨੇ ਨਹੀਂ ਆ ਇੱਕ ਵੱਡੀ ਝੋਟੀ ਵਿਕਣਾ ਜੀ 7 ਨੰਬਰ ਐ ਹੁਣੀ ਸੂਈ ਹੈ ਨਾ ਆ ਜੇ ਹੁਣੀ ਪੈ ਗਈ ਤੁਹਾਡੇ ਸਾਹਮਣੇ ਆ ਰਹੇ ਭਾਈ ਦੂਜੇ ਨੇ ਨਾ ਜੀ ਦੂਜਾ 31 ਸੂ ਕੱਟਾ ਦਿੱਤਾ ਕੱਟਾ ਕਿਲ ਮਾਰਾ ਜੇ ਕੋਈ ਭਾਈ ਸਾਹਿਬ ਕਿਲ ਮਾਰੇ ਨਾ ਤਕਰੀਬਨ 2-3 ਕਿਲੋ ਪੋਲੀ ਕੀਤੀ ਮਾਜ ਤਾਂ ਬੈ ਗਈ ਐ ਸੱਤੀ ਜਿਸ ਬੰਦੇ ਕੋਲ ਲਈ ਪਹਿਲਾਂ 18-19 ਕਿਲੋ ਝੋਟੀ ਬਾਈ ਤੀਜਾ ਲਾਂਦੀ ਦੂਜਾ ਤੀਜਾ ਲਾਂਦੀ ਇਹ ਕੰਨੀਆਂ ਹੋਰ ਕੰਨੀ ਜੇ ਵਿਆਹ ਜੀ 5-6 ਕੰਨੀ ਇਹ ਪਰ ਅਜੀ ਸਾਹਿਬ ਇਸ ਮਾਈ ਦੀ ਗਾਰੰਟੀ ਹੈ ਬਈ ਮਾਈ ਦਾ ਮਾਸ਼ਾਅੱਲਾ ਜੀ ਮਾਜ ਵੀ ਚੰਗੀ ਹੈ ਨੰਗਿਆਂ ਲਫਜ਼ਾਂ ਵਿੱਚ ਕਿਉਂ ਮੀਆਂ ਜੀ ਅੱਲਾ ਪਾਕ ਤੰਦਰੁਸਤੀ ਦੇ ਜਿਹਨਾਂ ਖਰੀਦਣੀ ਹੈ ਜਾਂ ਜਿਹਨਾਂ ਦੀਆਂ ਨਸੀਬਾਂ ਵਿੱਚ ਅੱਲਾ ਪਾਕ ਉਹਨਾਂ ਨੂੰ ਚੂਣੀ ਦੇ ਤੁਸੀਂ ਤੇ ਵੇਚਣ ਵਾਸਤੇ ਲਿਆਂਦੀ ਹੈ ਅੱਜ ਸਾਹਿਬ 3 ਵਾਰੀ ਮਾਈ ਪਹਿਲਾਂ ਦਾ 20 ਕਿਲੋ ਦੁੱਧ ਲੱਗਾ ਮੀਆਂ ਕੀ ਬਾਤ ਹੈ ਅੱਲਾ ਪਾਕ ਜੀ ਤੁਹਾਨੂੰ ਵੀ ਹਿੰਮਤ ਦੇ ਤੇ ਤੰਦਰੁਸਤੀ ਦੇ ਜੇ ਮਾਝ ਚੰਗੀ ਹੈ ਕਿਉਂ ਮੀਆਂ ਜੀ ਅੱਗੋਂ ਤੇ ਨਸੀਬ ਨੇ ਨਾ ਜਿਸ ਭਰਾ ਨੇ ਵੀ ਖਰੀਦਣੀ ਹੈ 3,85,000 ਰੁਪਇਆ ਤੇ ਫਿਰ ਇਸ ਮੌਸਮ ਵਿੱਚ 3,85 ਮੀਆਂ ਜੀ ਰੇਟ ਵੀ ਪਾਉਂਦੀ ਮੈਂ ਗੱਲ ਪਿਆ ਕਹਿੰਦਾ ਨਾ ਅੱਜ ਮਦਰ ਨੇ ਵੀ ਕਾਲਾ ਨਵੀਂ ਲਾਈ ਹੈ ਗੱਲ ਤੇ ਹੋਵੇ ਦੀ ਨਾ ਫਿਰ ਬਾਅਦ ਵਿੱਚ ਭਾਈ ਸਾਹਿਬ ਇਹ ਵੈਣੀ ਜਿਹੜੀ ਹੈ ਨਾ ਵਾਹਣ ਲਗਾਇਆ ਪਹਿਲੇ ਨੰਬਰ ਤੇ ਵੈਰੀ ਗੁੱਡ ਸੂਆ ਦੂਜਾ ਲਾਇਆ ਸੂਆ ਦੂਸਰਾ ਲਾਇਆ ਸੀ ਛਿੱਗੀ ਮੂੰਹ ਵਿੱਚ ਪੱਕੀ ਛਿੱਗੀ ਬਿਲਕੁਲ ਫਾਈਨਲ ਦੇ ਆ 2,85 2,85 2,85,000 ਦੀ ਖੋਲ ਜੀ ਮੁੜਿਆ ਗਾਂ ਨੰਬਰ 2 ਫਰੀਦੀਅਨ ਮੱਛੀ ਠਾਲ ਫਰੀਦੀਅਨ ਸਾਹਿਬਾਲ ਆਈ ਸਾਹਿਬ ਐ ਚੱਕ ਕੇ ਮਦਰ ਤੇ ਘਰ ਦੀ ਗਾਂ ਜੇ ਤੂੰ ਪੁੱਛ ਲੋ ਹਾਂ ਜੀ ਮਦਰ ਕੀ ਨਸਲ ਤੂੰ ਨਸਲ ਦਾ ਕੋਈ ਨਹੀਂ ਪਤਾ ਲੇਕਿਨ ਆਈ ਸਾਹਿਬ ਇਹ ਤੇ ਚੱਕ ਮਦਰ ਨੇ ਘਰ ਚ ਹੀ 16 ਕਿਲੋ ਟਾਈਮ ਦਾ ਦੁੱਧ ਕਰਦੀ ਨਹੀਂ ਬੱਚਾ 16 ਕਿਲੋ ਟਾਈਮ
ਸੂਆ ਦੂਜਾ ਲਾਉਂਦੀ ਤੀਜਾ ਅੱਛਾ ਸੂਆ ਤੀਸਰਾ ਲਾਣਾ ਦੋ ਸੂਏ ਨੱਚੂਗੀ ਜੇ ਠੀਕ ਹੈ 16 ਲੀਟਰ ਟਾਈਮ ਦਾ ਦੁੱਧ ਕਰਦੀ ਜੇ ਗਾਂ ਹਾਂ ਜੀ ਗੁੱਜਰ ਸਾਹਿਬ ਆ ਉਹ ਤਾਂ ਤਾਂ ਹੀ ਲਾਈ ਜੇ ਅਸਲਾਮ ਅਲੈਕਮ ਕਿੰਨਾ ਕੁ ਦੁੱਧ ਦਿੰਦੀ ਜੀ ਇਹ ਭਰਾਵਾਂ ਵਾਸ ਆਪਾਂ ਜੀ ਚਲੋ ਗੱਪ ਵੱਖਰੀ ਹੈ ਟਾਈਮ ਦਾ ਠੀਕ ਦੋਏ ਸੂਏ ਚੁੰਗੀ ਜੀ ਚਸ ਬੰਨਦੀ ਹੈ गल सराणी दो वीडियो त्रै इंतजार की गां ने कराया है उतू ला रहा यार तलियारा अच्छी भी सोहनी सी आ सिमन दी यार अल्लाह जान रहा है सब गां दी है कोई पता नहीं कोई पता नहीं गारी बात लिया जी ओरा कर जी मुड़िया गा आ टोर जी पूरन दियो गा हां वा गुजरा सुबह चवाई कीती आ आई साहब सुबह गां ने जेर सट्टी है गां दी चवाई कीती है हुन फिर गां दी चवाई दा टाइम हो गया है ठीक है सही है क्या बात है सुबह केड़े वेला सोए सुई आई साहब सुबह सुई जे 3 बजे ना दे ना 6:30 ना जेर सट्टी ते गां बिल्कुल ना हली की ए ही गल जे कोई कहदे टुरन नहीं हुंदा ए जे ए गल आई साहब अग्गे भी ओदों भी दस्या लेकिन गां कच्ची साडे दे भरा ने देखो जी सुनन भी ते आंदा है ना अग्गे जी अज देख लिया की उम्मीद है जी देखो जी 50 आई साहब 50 किलो दी आज 8 दिन हो गए ने दसया वा 50 किलो दूध दंदी है आई गमी नहीं ओ ते बाबा दसदी है भी भाई जी लेकिन बच्ची है जेडी आई साहब साडे ते तकने जी गां नालो भी चंगी है अगो फिर लेने दे नहीं बच्ची सोनी है ओदे दी भी सोनी है बड़ा जेड़ा हाजिर टाइम है ना जा बिल्कुल गां गां ते फिर आई साहब गां होई ना जा जा ठीक है अलग साडा केड़ा शोभा गावां दा नहीं के बंदा दसे वा नस्ल है या गल है या बात है नस्ल दा ते ओ भरावां नु पता ना उनी जो कोई आए असी ते गैस ही लाना ना ठीक है ये ख्याल है अपने गां वजूद लिबास सच्ची गल है सुबह वेख दे ना गां जिस टाइम सुई है आना के गां अल्लाह ताला ने बचाया किस तरह नहीं माशाल्लाह जी माशाल्लाह जी अल्लाह पाक ये देखो हाली पे ही है अल्लाह पाक इन्हों खैर खरीयत ना रखे ते जिस भरा ने भी खरीदनी अल्लाह पाक उदे नसीब करे गल्लां ने नसीब दी अच्छा की गल बात है गुजरा आज साहब गां जेड़ा भरा ने लेनी होवे 6 लाख रुपए दी गां दे आंदे 6 लाख दी जा दूध दी गारंटी पे शायद लहाक खड़नी हो उस लहाक ने 50 लीटर चलो दूध ते फिर ओ दूध फिर भी मैं कहंदा मैं आई साहब पहली पहली चवाई जेडी 22 लीटर दी होई है ठीक है हुन फिर चवाई करनी है जेड़े भरा ने पुछया उन दसना ते फिर दूजी किन्ने दी होई है निशामी फिर करनी जेड़े पुछया उन तीसरी भी दसना ने किन्ने दी जा राजियां ते 6 लाख रुपया डिमांड है 6 लाख रुपया नहीं जी मेहनत है जी तेरी वाकई कोई शक नहीं है अच्छा खराब भी कोई पाई है कि आम ही सैंपल आई साहब सच्ची गल है कि मैं नु चोकर भी नहीं पाया सिर्फ साबत पट्टे पांदा रहे जे जोगरी दे स्टाल है सही नहीं वा टूरन होंदा वाकई क्यों मदर लो जी अल्लाह पाक जिस भरा ने भी खरीदनी है ना अल्लाह दा नसीब करे नसीब करे गल्लां ते नसीब नहीं आने ना लो जी अगली गल बात जेडी नसीब नाल भरावां ने अपने कर लेनी गल ते नसीबां दी है ना नसीब दी बिना नहीं होंदी गल लिया जी माझ विक्की बहाओ जी खोल के मीर आना जी पहला जी लो जी
ਗਾਵਾਂ ਵਿੱਚੋਂ ਫਰਕ ਪਾ ਰਿਹਾ ਸੂ ਗਾਵਾਂ ਦੇ ਅੱਗੇ ਵੀ ਪਾਉਂਦਾ ਪਿਆ ਅਗਲੀ ਅਗਲੀ ਲਿਆਓ ਜੀ ਅੱਗੇ ਮਾਝ ਵਹਾਓ ਚਕੋੜੀ ਪੀਲੋਵਾਲ ਮੀਆਂ ਆਸ਼ਕ ਤੇ ਮੀਆਂ ਆਰਫ ਵਾਰਸ ਸੋਰੀ ਵਾਰਸ ਲਿਆਓ ਮਾਝ ਵਹਾਓ ਜੀ ਲਿਆਓ ਜੀ ਅਗਾਂ ਤੋਰਾ ਮਾਝ ਮੀਆਂ ਆਸ਼ਕ ਤੇ ਮੀਆਂ ਵਾਰਸ ਚਕੋੜੀ ਪੀਲੋਵਾਲ ਕੀ ਸੂਆ ਲਾਇਆ ਮਾਂ ਨੇ ਤੀਜਾ ਚੌਥਾ ਆਓ ਜੀ ਮੀਆਂ ਜੀ ਮੀਆਂ ਵਾਰਸ ਸਾਹਿਬ ਆਓ ਮਾਸ਼ਾਅੱਲਾ ਚੰਗੀ ਹੈ ਅੱਲਾ ਪਾਕ ਤੁਹਾਡੇ ਨਸੀਬ ਕਰੇ ਮੁਬਾਰਕਬਾਦ ਕਿੰਨੇ ਦੀ ਦਿੱਤੀ ਨੇ ਮਾਝ ਮਾਝ ਚਿਕਣ ਅਸੀਂ ਆਖਿਆ ਉਂਝੇ ਨਾ ਨਾ ਕੋਈ ਮਾਰਿਆ ਨਹੀਂ ਮਾਝ ਸਾਡੇ ਪਸੰਦ ਅਸੀਂ ਆਖਿਆ ਸਿਰਫ ਰੁਪਿਆ 3 ਲੱਖ ਦੇਣਾ ਉਹਨਾਂ ਨੇ ਆਖਿਆ ਬੁਰਾ ਗੱਲ ਮੁੱਕੀ ਫਿਰ ਕੇ ਅੱਲਾ ਪਾਕ ਨਸੀਬ ਕਰੇ ਜੀ ਤੰਦਰੁਸਤੀ ਦੇ ਤੁਹਾਨੂੰ ਵੀ ਤੇ ਇਹਨੂੰ ਵੀ ਅੱਲਾ ਪਾਕ ਜਿਹੜਾ ਨਾ ਲੰਮੇ ਸਾਹ ਕਰੇ ਸੁ ਤੁਹਾਡੇ ਨਸੀਬਾਂ ਵਿੱਚ ਹੋਵੇ ਝੁੰਗਣੀ ਦੇ ਜੇ ਅੱਲਾ ਦੀ ਜ਼ਾਤ ਤੇ ਮਜ਼ਾ ਵਹਾ ਕੇ ਅਸੀਂ ਆਉਂਦੇ ਆ ਫਿਰ ਮੁਲਾਕਾਤ ਕਰਨੇ ਆ ਤੇ ਫਿਰ ਵੀਡੀਓ ਖਤਮ ਕਰਨੇ ਆ ਮੀਆਂ ਰਾਣਾ ਨਾਲ ਵੀ ਮੁਲਾਕਾਤ ਕਰਨੀ ਆ ਕੀ ਹਾਲ ਹੈ ਮਾਝ ਢੋਡੀ ਉਹ ਤਿਆਰ ਹੋ ਆਈ ਉਹ ਇਨਸ਼ਾਅੱਲਾ ਭਰਾਵਾਂ ਨੂੰ ਵਹਾਣੀ ਹੈ ਜਲਦੀ ਵੇ ਵਿਕਣੀ ਤੇ ਉਹ ਮੈਨੂੰ ਪਤਾ ਤੁਸੀਂ ਵੇਚਦੇ ਨਹੀਂ ਹੋ ਲੇਕਿਨ ਵਹਾਣਾ ਹੈ ਡੰਗਰ ਠੀਕ ਹੈ ਜੀ ਹਾਂ ਅੱਲਾ ਖੈਰ ਕਰੇ ਸਾਲ ਹੋ ਗਿਆ ਤੁਸੀਂ ਜੀ ਅੱਲਾ ਖੈਰ ਕਰੇ ਜੀ ਇਨਸ਼ਾਅੱਲਾ ਮਿਲਣੇ ਆਣ ਕੇ ਮੈਂ ਮਜ਼ਾ ਵਹਾਵਾਂ ਸੈਯਦ ਸ਼ਫਾਕਤ ਹੁਸੈਨ ਸ਼ਾਹ ਡੋਗਾ ਡੋਗਾ ਪਿੰਡ ਪਿੰਡ ਕਿਹੜਾ ਜੀ ਡੋਗਾ ਡੋਗਾ ਘੈੜ ਹੈ ਡੋਲਾ ਇਹ ਆਪਣਾ ਮਾਛੀਆ ਦੌਲਤਾਂ ਨਗਰ ਦੇ ਨਾਲ ਜਿਹੜਾ ਹੈ ਡੋਗਾ ਅੱਛਾ ਜੀ ਕਿੰਨੇ ਦੀ ਜੋੜੀ ਹੈ ਵਿਕੀ ਮਜਲ ਇਹ ਐਸਾ ਵਿਕੀ ਜੇ 20000 ਘੱਟ 6 ਲੱਖ ਰੁਪਏ ਜੀ ਉਹਨਾਂ ਲਈ ਜੀ ਇਹ ਮਾਸ਼ਾਅੱਲਾ ਮਾਜ਼ ਸੂ ਵੀ ਨਹੀਂ ਨਹੀਂ ਇਹ ਕਿੱਥੇ ਸੂਈ ਹੈ ਇਹ 5-6 ਦਿਨ ਚੜਦੀ ਹੈ ਦੋਵੇਂ ਸੂਣ ਵਾਲੀਆਂ ਨੇ ਨਾ ਇਹ ਸੂਈ ਇਹ 5 ਦਿਨਾਂ ਦੀ ਸੂਈ ਹੈ ਅੱਛਾ ਇਹ ਜੋੜੀ ਵਿਕੀ ਹੈ ਜੀ 30 ਘੱਟ 20 ਘੱਟ 5,80,000 ਦੀ 20 ਘੱਟ 5,80,000 ਦੀ ਠੀਕ ਹੈ ਜੀ ਯਾਨੀ ਕਿ 20 ਘੱਟ 6 ਉਹ ਹੀ ਦੱਸਿਆ ਨਾ ਮਾਸ਼ਾਅੱਲਾ ਲੋ ਜੀ ਸ਼ਾਹ ਜੀ ਅੱਲਾ ਪਾਕ ਤੁਹਾਡੇ ਨਸੀਬ ਕਰੇ ਕੱਟਾ ਵੀ ਵਹਾ ਸਰ ਜੀ ਕੱਟੀ ਹੈ ਮਦਰ ਆਜ ਬਾਅਦ ਤਿਆਰੀ ਮੁਕੰਮਲ ਕੀਤੀ ਭਰਾਵਾਂ ਵੇਖ ਲੈਣਾ ਮੈਂ ਨੀ ਇਹ ਹੁਣ ਤੁਹਾਡੀ ਡਿਮਾਂਡ ਵੱਧ ਜਾਣੀ ਗਾਂ ਇਹੋ ਜਿਹੀ ਪਾਣੀ ਪੈਣੀ ਨਹੀਂ ਹਕੀਕਤ ਮੈਂ ਮਜ਼ਾਕ ਨੀ ਪਿਆ ਕਰਦਾ ਕਿਉਂਕਿ ਮੈਂ ਨੀ ਕਹਿਣਾ ਭਰਾਵਾਂ ਨੇ ਕਹਿਣਾ ਕਿ ਡੰਗਰ ਇਹੋ ਜਿਹਾ ਲਿਆ ਆਪਣਾ ਮਿਹਨਤ ਕੀਤੀ ਜੇ 2 ਹਫ਼ਤੇ ਠੀਕ ਹੈ ਉਹ ਅੱਲਾ ਤਾਲਾ ਨੇ ਤੁਹਾਨੂੰ ਮਿਹਨਤ ਦਾ ਫਲ ਦੇਣਾ ਭਰਾਵਾਂ ਵੇਖ ਲੈਣੀ ਹੈ ਨਾ ਕੋਈ ਛੁੱਪੀ ਤੇ ਨੀ ਰਹਿਣੀ ਉਹਨਾਂ ਰਹੇ ਲੇਕਿਨ ਇੱਕ ਗੱਲ 8 ਦਿਨ ਪਹਿਲਾਂ ਵੀ ਜਿਹੜੀ ਗੱਲ ਮੈਂ ਦੱਸੀ ਬੰਦਿਆਂ ਨੂੰ ਅਗਰ ਉਹਦੇ ਚ ਕੋਈ ਫਰਕ ਆਇਆ ਤੇ ਅੱਜ ਵੀ ਭਾਈ ਜੀ ਅਸੀਂ ਉਸ ਗੱਲ ਦੇ ਜਵਾਬਦਾਰ ਨਹੀਂ ਉਹ ਤੇ ਦੱਸਦਾ ਨਾ ਪਿਆ ਡੰਗਰ ਹੀ ਮਾਸ਼ਾਅੱਲਾ ਦੱਸਦਾ ਕਿ ਮਗਰ ਅੱਜ ਤੋਂ ਪਹਿਲਾਂ ਮਿਹਨਤ ਲਾਣੇ ਤੇਰੇ ਕੀਤੀ ਅੱਜ ਤੋਂ ਪਹਿਲਾਂ 8 ਦਿਨ ਦੱਸਿਆ ਹਾਂ ਐਸੇ ਵੀਡੀਓ ਚ ਖਲੋ ਕੇ ਵਾਂ ਸਾਡੀ 50 ਕਿਲੋ ਦੀ ਠੀਕ ਹੈ ਹੁਣ ਗਾਂ ਸੋ ਗਈ ਹੈ ਜਿਹੜਾ ਬੰਦਾ ਸਾਡੇ ਵੱਲੋਂ ਘਰ ਲੈ ਜੇ 50 ਕਿਲੋ ਦੁੱਧ ਲਾਵੇ ਆਪਣੇ ਰੁਪਈਏ ਵਾਪਸ ਵੈਰੀ ਗੁੱਡ ਲੋ ਜੀ ਚਾਚਾ ਜੀ ਅੱਲਾ ਪਾਕ ਤੁਹਾਨੂੰ ਤੰਦਰੁਸਤੀ ਦੇ ਤੇ ਡੰਗਰ ਨੂੰ ਸ਼ਰਮੀ ਦੇ ਤੇ ਜਿਨ੍ਹਾਂ ਭਰਾਵਾਂ ਨੇ ਖਰੀਦਣੀ ਅੱਲਾ ਪਾਕ ਉਹਨਾਂ ਦੇ ਨਫੇ ਆਲੀ ਕਰੇ ਚੁਗਣੀ ਦੇ ਗੱਲ ਤੇ ਨਸੀਬ ਦੀਆਂ ਹੁਣ ਇਹ ਨੀ ਪਤਾ ਕਿਹੜੇ ਭਰਾਵਾਂ ਦੇ ਨਸੀਬਾਂ ਜਿਹੜੀਆਂ ਧਾਰਾ ਹੈ ਤੇ ਅੱਲਾ ਪਾਕ ਖੈਰ ਕਰੇ ਜੀ ਲੋ ਜੀ ਮੁਲਕ ਵਾਸਤੇ ਤੇ ਆਰਮੀ ਵਾਸਤੇ ਦੁਆ ਜ਼ਰੂਰ ਕਰਿਆ ਕਰੋ ਅੱਲਾ ਪਾਕ ਤੁਹਾਨੂੰ ਖੁਸ਼ ਰੱਖੇ ਜਿੱਥੇ ਜਿੱਥੇ ਵੀ ਆਓ ਵੀਡੀਓ ਵੇਖਦੇ ਹੋ ਲਾਈਕ ਵੀ ਕਰਦੇ ਹੋ ਕਮੈਂਟਸ ਵੀ ਕਰਦੇ ਹੋ ਤੇ ਅੱਲਾ ਪਾਕ ਤੁਹਾਨੂੰ ਖੁਸ਼ ਰੱਖੇ ਲੋ ਜੀ ਗੁਜਰਾ ਜਾਂਦੀ ਵਾਰ ਮੈਂ ਫਿਰ ਕਹਿਣਾ ਤੰਦਰੁਸਤੀ ਦੇ ਤੇ ਹੁਣ ਇਹ ਬੱਚਿਆਂ ਤੈਨੂੰ ਡਿਮਾਂਡ ਵੀ ਪਵੇਗੀ ਤੇ ਮੈਂ ਤੈਨੂੰ ਦੱਸ ਰਿਹਾ ਵੀਡੀਓ ਵਿੱਚ ਵੀ ਕਿਆ ਦੱਸਣਾ
ਤੂੰ ਸੁਣ ਵੀ ਲੈਣਾ ਤੇ ਬਾਕੀ ਵਾਏ ਗੱਲ ਸਹੀ ਕੀਤੀ ਹੈ। ਅਗਲੀ ਗੱਲ ਜਿਹੜੀ ਹੈ ਨਸੀਬ ਦੀ ਹੈ, ਨਸੀਬ ਦੀ ਬਾਅਦ ਕੋਈ ਸ਼ੈ ਵੀ ਨਹੀਂ, ਕੋਈ ਤਾਂ ਵੀ ਨਹੀਂ ਹੁੰਦਾ, ਨਾ ਹੀ ਬੰਦਾ ਆਖੇ ਨਾ ਮੈਂ ਕਰ, ਕੱਖ ਵੀ ਨਹੀਂ ਹੁੰਦਾ। ਬਹਰਲ ਜੀ ਦੁਆ ਕਰ ਸਕਦੇ ਹਾਂ ਅੱਲਾਹ ਪਾਕ ਖੈਰ ਕਰੇ ਸਾਰਿਆਂ ਵਾਸਤੇ ਤੇ ਤੰਦਰੁਸਤੀ ਦੇ ਜੇ। ਪਾਕਿਸਤਾਨ ਜ਼ਿੰਦਾਬਾਦ।